अगर किसी ਨੂੰ ਵੀ ਕੋਈ ਵੀ ਤਰੀਕੇ ਦਾ ਜੁਆਇੰਟ ਪੇਨ ਹੈ, ਨੀ ਪੇਨ ਹੈ, ਤੁਹਾਨੂੰ ਬੈਕ ਪੇਨ ਹੈ, ਕੋਈ ਵੀ ਚੀਜ਼ ਦਾ ਪੇਨ ਹੈ, ਇੱਕ ਇਦਾਂ ਦਾ ਪ੍ਰੋਡਕਟ ਦੱਸਣ ਜਾ ਰਹੀ ਹਾਂ ਜਿਹਦੇ ਨਾਲ ਗਰੰਟਿਡ ਹੈ ਤੁਹਾਨੂੰ 15 ਦਿਨ ਚ ਫਰਕ ਪੈਣ ਵਾਲਾ ਹੈ। ਐਂਡ ਇਹ ਕਿਤੇ ਵੀ ਸਟੋਰਸ ਵਿੱਚ ਮਿਲੇਗਾ, ਨੀਅਰ ਬਾय ਤੁਹਾਡੇ ਜਿਹੜੇ ਵੀ ਮੈਡੀਕਲ ਸਟੋਰਸ ਨੇ ਹਰ ਜਗ੍ਹਾ ਮਿਲ ਜਾਏਗਾ। ਇਹ ਜੋਫਲੈਕਸ 8 ਕਰਕੇ ਕੈਪਸੂਲਸ ਨੇ। ਅਗਰ ਕੋਈ ਕੈਪਸੂਲਸ ਨਹੀਂ ਵੀ ਖਾਣਾ ਚਾਹੁੰਦਾ ਤਾਂ ਉਹ ਆਇਲ ਲਗਾ ਸਕਦਾ। 7 ਦਿਨ ਚ ਇਹ ਆਇਲ ਦਾ ਪਤਾ ਲੱਗ ਜਾਂਦਾ। 7 ਦਿਨ ਤੁਸੀਂ ਰੈਗੂਲਰ ਲਗਾਉਣਾ ਹੈ। ਐਂਡ ਇਹ ਕੈਪਸੂਲਸ ਨੇ ਬ੍ਰੇਕਫਾਸਟ ਤੋਂ ਪਹਿਲਾਂ ਖਾਣੇ, ਬ੍ਰੇਕਫਾਸਟ ਤੋਂ ਬਾਅਦ ਖਾਣਾ, डिनर तो पहला डिनर तो बाद च। एक एक गोली लैनी है तुसी, 4 गोलियां पूरे दिन च लैनी है। होर कोई गोली लैन दी नहीं तुहानू जरूरत, कोई मल्टीविटामिन कोई कुछ नहीं, सब कुछ इहदे अंदर ही है। सो नीयर बाय जाओ एंड ये अज दे अज ही प्रोडक्ट लो।